आवर यूट्यूब चैनल। ਅੱਜ ਦੀ ਵੀਡੀਓ ਦੇ ਵਿੱਚ ਬੱਚਾ ਜੀ ਆਪਾਂ ਡਿਸਕਸ ਕਰਾਂਗੇ ਮੂਮੈਂਟਸ ਇਨ ਟਾਈਮ ਦੀ ਜਿਹੜੀ ਆ ਬਿਊਟੀਫੁਲ ਪੋਇਮ ਆ ਲਾ ਬੈਲੇ ਡੈਮ ਸੈਂਸ ਮਰਸੀ। ਠੀਕ ਹੈ, ਇਹ ਪੋਇਮ ਲਿਖੀ ਗਈ ਹੈ ਜੌਨ ਕੀਟਸ ਦੇ ਦੁਆਰਾ, ਜਿਹੜੇ ਕਿ ਵਨ ਆਫ ਦਾ ਫੇਮਸ ਇੰਗਲਿਸ਼ ਰੋਮੈਂਟਿਕ ਪੋਇਟਸ ਆ। ਇਸ ਤੋਂ ਪਹਿਲਾਂ ਇਸ ਜਿਹੜੀ ਵੀਡੀਓ ਆ ਪਲੇਲਿਸਟ ਦੇ ਵਿੱਚ ਤੁਹਾਨੂੰ ਸਾਰੀਆਂ ਜਿੰਨੀਆਂ ਵੀ ਪੋਇਮਸ ਨੇ ਉਹਨਾਂ ਦੀ ਈਜ਼ੀ ਸਮਰੀ ਜਿਹੜੀ ਆ ਤੁਹਾਨੂੰ ਮਿਲ ਜਾਏਗੀ। ਤੁਸੀਂ ਐਜ਼ ਔਨ ਪਲੇਲਿਸਟ ਚੈੱਕ ਕਰ ਸਕਦੇ ਜੇ। ਸਾਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਸਟਾਰਟ ਕਰਦੇ ਹਾਂ ਇਸ ਦੀ ਵੀਡੀਓ। ਜਿਹੜੀ ਇਹ ਪੋਇਮ ਆ ਬੱਚਾ ਜੀ, ਇਹ ਜੌਨ ਕੀਟਸ ਦੇ ਦੁਆਰਾ ਲਿਖੀ ਗਈ ਆ, ਜਿਹੜੇ ਕਿ ਵਨ ਆਫ ਦਾ ਫੇਮਸ ਇੰਗਲਿਸ਼ ਰੋਮੈਂਟਿਕ ਪੋਇਟ ਸੀ। ਇਹਦੇ ਪੋਇਮ ਦੇ ਵਿੱਚ, ਠੀਕ ਹੈ, ਇਹ ਪੋਇਮ ਕੀ ਆ, ਸਟੋਰੀ ਇਨ ਸ਼ਾਰਟ ਐਂਡ ਮਿਊਜ਼ੀਕਲ ਲਾਈਨਸ ਦੇ ਵਿੱਚ ਜਿਹੜਾ ਹੈ ਪੋਇਮ ਲਿਖੀ ਗਈ ਆ। ਦ ਪੋਇਮ ਇਜ਼ ਅਬਾਊਟ ਲਵ, ਬਿਊਟੀ ਐਂਡ ਦਾ ਸੈਡਨੈਸ। ਤਿੰਨਾਂ ਦੇ ਬਾਰੇ ਜਿਹੜਾ ਗੱਲ ਕੀਤੀ ਗਈ ਆ। ਹਮੇਸ਼ਾ ਇਹ ਜਾਣਨਾ ਜ਼ਰੂਰੀ ਹੁੰਦਾ ਆ ਕਿ ਪੋਇਮ ਅਸਲ ਦੇ ਵਿੱਚ ਹੈ ਕਿਸ ਚੀਜ਼ ਦੇ ਬਾਰੇ। ਠੀਕ ਹੈ, ਇਟ ਸ਼ੋਜ਼ ਹਾਊ ਅ ਬਿਊਟੀਫੁਲ ਵੂਮਨ ਕੈਨ ਟ੍ਰਿਕ ਸਮਨ ਐਂਡ ਲੀਵ ਹਿਮ ਅਲੋਨ ਐਂਡ ਅਨਹੈਪੀ। ਦ ਪੋਇਮ ਇਜ਼ ਵੈਰੀ ਸ਼ੋਰਟ ਬਟ full of meaning. It is written in a simple words but creates a strong feelings in the reader. The title of the poem is in a French and means the beautiful lady without mercy. ठीक है, this shows from the beginning that the lady is a beautiful but ਲਾਸਟ 'ਤੇ ਕੀ ਹੋ ਜਾਂਦਾ, ਕੁਲ ਹੋ ਜਾਂਦੀ ਆ। ਸਮਰੀ ਆਫ ਦਾ ਪੋਇਮ ਦੀ ਜੇਕਰ ਗੱਲ ਕੀਤੀ ਜਾਵੇ, ਦ ਪੋਇਮ ਟੈਲਸ ਦ ਸਟੋਰੀ ਆਫ ਦ ਨਾਈਟ a young soldier who is walking alone in the fields. He looks tired and sad. His face is pale and he seems very weak. The poet asks the knight, why are you sad? The knight tells a story about the beautiful lady he met. She was a very charming and magical. She wore a long flowing hair and bright eyes, and she looked like a fairy or a magical creature. The knight fell in love with her at a first sight. The lady took the knight to her beautiful place, which was full of flowers and soft grass. It was like a magical land, and the knight felt unhappy and safe there. He thought he would stay with her forever. The knight gave her gifts and she seemed to love him too, but soon he realized she was cruel. She left him alone on a cold hill. The knight remembered that the other men who loved her were also tricked and left alone. In the end, the knight is lonely and the helpless, sitting on the hill, sad and weak. The poem ends with the knight still thinking about the lady and her magical but cruel nature. The poem teaches us an important lesson that not all beauty is good. Some people may look nice but be cruel inside. ਜਾਨ ਕੇ ਕੁਝ ਲੋਕ ਕੀ ਹੁੰਦੇ ਨੇ, ਦਿਖਣ ਦੇ ਵਿੱਚ ਬਹੁਤ ਸੁੰਦਰ ਹੁੰਦੇ ਨੇ ਪਰ ਅੰਦਰਲੇ ਮਨੋਂ ਜਿਹੜਾ ਉਹ ਬਹੁਤ ਜ਼ਿਆਦਾ ਖਰਾਬ ਹੁੰਦੇ ਨੇ। ਜਿਵੇਂ ਕਿ ਅਸੀਂ ਪੋਇਮ ਦੇ ਵਿੱਚ ਦੇਖਿਆ ਕਿ ਇੱਕ ਜਿਹੜਾ ਨਾਈਟ ਹੁੰਦਾ ਆ, ਠੀਕ ਹੈ, ਇੱਕ ਯੰਗ ਸੋਲਜਰ ਹੁੰਦਾ ਆ, ਉਸਨੂੰ ਆਪਣੇ ਸੁਪਨੇ ਦੇ ਵਿੱਚ ਜਾਂ ਫਿਰ ਐਜ਼ ਔਨ ਇੱਕ ਲੜਕੀ ਮਿਲਦੀ ਆ, ਉਸ ਦੇ ਨਾਲ ਜਿਹੜਾ ਆ ਐਜ਼ ਔਨ ਗੱਲਾਂ ਬਾਤਾਂ ਉਸਨੂੰ ਕਰਦਾ ਆ, ਉਸ ਪਹਿਲੀ ਨਜ਼ਰ ਦੇ ਵਿੱਚ ਦੇਖਦਾ ਉਸਨੂੰ, ਉਸ ਦੇ ਨਾਲ ਪਿਆਰ ਹੋ ਜਾਂਦਾ ਆ। ਪਰ ਕੀ ਹੁੰਦਾ ਆ ਅੰਤ ਦੇ ਵਿੱਚ, ਉਸ ਨੂੰ ਜਿਹੜਾ ਹੈ ਛੱਡ ਕੇ ਚਲਾ ਜਾਂਦੀ ਹੈ, ਅਤੇ ਜਦੋਂ ਉਹ ਛੱਡ ਕੇ ਉਸਨੂੰ ਚਲੀ ਜਾਂਦੀ ਹੈ ਤਾਂ ਉਹ ਕੀ ਹੋ ਜਾਂਦਾ, ਸੈਡ ਹੋ ਜਾਂਦਾ ਹੈ। ਠੀਕ ਹੈ, ਤਾਂ ਇਸੇ ਕਰਕੇ ਦੱਸਿਆ ਜਾ ਸਕਦਾ ਕਿ ਨੋਟ ਆਲ ਬਿਊਟੀ ਇਜ਼ ਗੁੱਡ। ਸਮ ਪੀਪਲ ਮੇ ਲੁੱਕ ਨਾਈਸ ਬਟ ਕੀ ਆ, ਅੰਦਰਲੇ ਮਨੋਂ ਕੀ ਹੁੰਦੇ ਆ, ਕਰੂਲ ਇਨਸਾਈਡ ਹੁੰਦੇ ਨੇ। ਲਵ ਕੈਨ ਬ੍ਰਿੰਗ ਹੈਪੀਨੈਸ ਬਟ ਇਟ ਕੈਨ ਆਲਸੋ ਬ੍ਰਿੰਗ ਪੇਨ ਐਂਡ ਸੈਡਨੈਸ। ਪਿਆਰ ਜਿਹੜਾ ਹੁੰਦਾ ਆ ਉਹ ਖੁਸ਼ੀਆਂ ਵੀ ਲੈ ਕੇ ਆਉਂਦਾ, ਬਟ ਸਮ ਪੀਪਲਸ ਦੇ ਲਈ, ਕੁਝ ਪੀਪਲਾਂ ਦੇ ਲਈ ਦਰਦ ਅਤੇ ਜਿਹੜਾ ਆ ਉਹ ਉਦਾਸੀ ਦੇ ਨਾਲ ਭਰਿਆ ਹੁੰਦਾ। The night story wants us to be careful and wise in love. Even though the poem is short, it leaves a deep impression on the reader. The night's sadness is felt by everyone, and the poem shows the power of a beauty and a love. ਹੋਪਲੀ ਕਿ ਇਹ ਪੋਇਮ ਤੁਹਾਨੂੰ ਈਜ਼ੀਲੀ ਜਿਹੜਾ ਸਮਝ ਆ ਗਈ ਹੋਵੇਗੀ। ਜੇਕਰ ਕਿਸੇ ਤਰ੍ਹਾਂ ਦਾ ਡਾਊਟ ਰਹਿ ਜਾਂਦਾ ਹੈ ਤਾਂ ਐਜ਼ ਔਨ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਜਿਹੜਾ ਪੁੱਛ ਸਕਦੇ ਜੇ। ਬਾਕੀ ਕਿਵੇਂ ਦੀ ਲੱਗੀ ਵੀਡੀਓ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਅਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਥੈਂਕਸ ਫਾਰ ਵਾਚਿੰਗ।